स्टीयरिंग स्विफ्ट का ये आप खोलना ਇਹਦਾ ਵਾਸ਼ ਖਰਾਬ ਹੋ ਗਿਆ ਇਹ ਕਰਦੇ ਆ ਰਿਪੇਅਰ ਹੁਣ ਲੈਂਦੇ ਇੱਥੇ ਆ ਬੋਰਡ ਲਾ ਲਾ ਇਹਨੂੰ ਖੋਲ ਦੇਣਾ ਆਪਾਂ ਇਹਦੇ ਵਿੱਚ ਬੋਸ ਜਿਹੜਾ ਪਾਉਣਾ ਆਪਾਂ खोल इस तरह का बोल्ट होंगे खोल देना बहुत अच्छे खोल के फिर कट लेना बाहर करना ਹੁਣ ਆਪਾਂ ਰੈਕ ਕੱਢ ਲੈਣਾ ਆ ਰੈਕ ਲਗਾ ਇਧਰੋਂ ਆ ਪੁਸ਼ ਪਾਉਣਾ ਪਵੇ ਤੇ ਜਿਹੜਾ ਲਓ ਜੀ ਧੋਤਾ ਗਿਆ ਹੈ ਸਫਾਈ ਹੋ ਗਈ ਪੂਰੀ ਹੁਣ ਕਰਦੇ ਆਪਾਂ ਫਿੱਟ ਨੂੰ ਆ ਬੋਸ ਹੁੰਦਾ ਇੱਥੇ ਪੈਣਾ ਆ ਟੱਕ ਹੁੰਦੇ ਨੇ ਤਿੰਨ ਆ ਟੱਕ ਆ ਦੋਨੋਂ ਟੱਕਾਂ 'ਚ ਪੈਣਾ ਇੱਥੇ ਟੱਕਾ ਨਾ ਟੱਕਾਂ 'ਚ ਪੈਣਾ मैं लगना करने है बोल्ट ला के हम टाइट कर देना बोल्ट बोल्ट टाइट कर देना तीनों बोल्ट टाइट हो गए उसके बाद लगनी टेंगरी थले अच्छे लगेंगे तो टाइट करना लग गया
ਸਪਰਿੰਗ ਲੱਗੇ ਕੰਨਾਂ ਕੋਈ ਥੋੜਾ ਟਾਈਟ ਕਰ ਦੇਣਾ ਨੂੰ ਢਿੱਲ ਚੈੱਕ ਕਰਨਾ ਢਿੱਲ ਆ ਥੋੜਾ ਜਿਹਾ ਹੋਰ ਟਾਈਟ ਕਰ ਦੇਣਾ ਜਮਾ ਓਕੇ ਆ ਫਿਰ ਚੈੱਕ ਨਾਲ ਟਾਈਟ ਕਰ ਦੇਣਾ ਓਕੇ ਰਿਪੋਰਟ ਲਓ ਜੀ ਓਕੇ ਹੋ ਗਿਆ ਸਟੀਅਰਿੰਗ ਜਮਾ ਓਕੇ